अव्वल हमद खुदा दा विरद कीजे इश्क कीता सू जग दा मूल मियाँ। पहला आप खुदा ने इश्क कीता ते माशूक है नबी रसूल मियाँ। सत श्री अकाल जी, मैं डॉक्टर वीर ते लेके आई हाँ तुहाडे लई किस्से कहानियाँ। असी इस प्रोग्राम दे विच पंजाब दे उन्हां लोक नायकां ते प्रेमी नायकां दी गल करांगे जिन्हां ने अपने महबूब की खातर अपने इश्क नूं परवान चढ़ाया। तो गल होवेगी आशकां ते साधकां दी जिन्हां जग की परवाह नहीं की ते इश्क नूं सिरे चाड़िया। तो अज गल हो रही है मियाँ रांझे ते माई हीर की। वारिस शाह जी की हीर कहा जाता कि वारिस शाह जी ने हीर नूं अमर कर दिता ते हीर ने वारिस शाह जी नूं अमर कर दिता। गल हो रही है हीर ते रांझे की। रांझा तख्त हजारे दे चौधरी मौजूदा लाडला पुत्र, भरावां ते भरजाइयां दा लाडला। तो कहा जाता कि हीर ते रांझे की जदों गल तुरदी है तो सब तो पहला रांझे का जिक्र हुंदा। तख्त हजारे दे चौधरी मौजू दे घर मियाँ रांझणे का जन्म होया। उसनू लाड नाल धीदो भी कहा जाता। कहा जाता कि रांझे का पूरा नाम मियाँ मुराद बख्श है ते वो अपने अठ भैणां भरावां दा इकला ते लाडला पाई। भरावां ते भरजाइयां नाल बड़ा मोह सी उसका। कहा जाता कि रांझा बड़ा सोहना छैल छवीला गभरू सी कि तख्त हजारे दे विच हुसन की जे गल तुरदी सी तां रांझे नूं याद किया जाता सी। रांझे दे हुसन की चर्चा चारे पासे हुंदी सी। रांझे ने कहिंदे आ कि कोई काम नहीं सी कीता, इन्ना लाडला सी ते हर पल बंजली बजाउंदा रहिंदा सी। रांझे दे लाडलियां भरजाइयां उहनूं प्यार करदियां, उहनूं कई वार ताना भी दिंदियां कि उह काम नहीं सी करदा, बड़ा सोलझ है वह गभरू। कुदरत की ऐसी मार पई कि मियाँ मौजू का देहांत हो गया, वह दुनिया तो चल बसे ते रांझे लई बड़ी आफत बन गई। भरावां ते भरजाइयां ने जमीन वंड ली। उस छैल छबीले गभरू दे हथ बंजर जमीन आई जिन्हें कदे काम नूं हथ नहीं सी लाया। होया की कि रांझा बड़ा परेशान हो गया। भाबियां ने उस नूं ताने मारने शुरू कर दिते ते कहा कि जा वेखांगे तैनूं जदों तू सियालां दी हीर ब्याह के लियावेंगा। रांझे दा मन उदास हो गया ते रांझे ने बंजली लै के भरा ते भरजाइयां नूं अलविदा आख के तख्त हजारे तो विदा हो पिया। ते अगे जाके रांझा कहा जाता कि किसी मियाँ मुला की मसीत दे विच रुकता, एक मुसाफर की तरह उत्थे बैठदा। ते कहा जाता कि मुला दे नाल उहदी बहस भी हुंदी है ते गल्लां बातां भी हुंदी। बंजली बजाउंदा रांझा लोकां दे मनां विच धूप आउंदा सी। मुला दे कोल बहुत सारे लोग रांझणे नूं वेखण वास्ते इकट्ठे होए। इन्ना हुसन ते रांझणे दी बंजली दी मिठी जी हूक ने सारे पिंड नूं कील लिया सी ते रांझा किसी होर ताक विच सी। उह सवेर उठदिआं सार ही मुला नूं अलविदा आख के अगे वधिआ। रास्ते विच चनाब दरिया पैंदा सी ते उस नूं तैर के इहनूं पार करना पैंदा सी, पर चनाब दरिया दे विच बेड़ी ठलदी सी जिस नूं लुड्डण मलाह ने चलाउणा सी। रांझे ने उस नूं कहा कि उह उस नूं दूसरे पार लै जावे, तां लुड्डण ने कहा जांदा कि उहनूं मना कर दित्ता सी। पर होया इह कि रांझे दे नाल कोई भी नहीं सी। जदों उत्थों दीआं औरतां ते कुछ मर्दां ने रांझे नूं वेख्या तां उहनां ने लुड्डण नूं कहा कि इस मुसाफर नूं दूसरे कंडे पहुँचा दित्ता जावे। लुड्डण ने उहनां दी गल सुण ली ते मियाँ रांझणे नूं बेड़ी विच सवार करके चनाब दे दूसरे पार लिजाण दा फैसला कीता। तो रांझणा थक्या हारिया लुड्डण दी बेड़ी दे विच जिथे हीर दी सेज विछी हुई सी उत्थे आराम कर लई सौ गया। इन्ना थक्या हारिया उह सोहणा जिहा नाइक, सोहणा जिहा गभरू ते छैल छवीला आराम करन लग गया। बेड़ी तो दूसरे पार जाके रांझा सुत्ता ही रहा। झंग दे लोकां नूं खबर हुई कि कोई मुसाफर हीर दी सेज ते सुत्ता पिया। होया इह कि रांझे दी जदों खबर सारे पिंड विच फैल गई, झंग सियालां नूं इह गल पता लगी तां लोकां दा कहिंदे आ कि हड़ उमड़ाया उस सोहणे जिहे नौजवान नूं वेखण लई। हीर नूं जदों इस गल दा पता लगा कि उस दी सेज दा किसे ने नाश कर दिता तां उह अपणियां सहेलियां नूं नाल लै के आई। उहने रांझे नूं छमकां दे नाल मारिया क्योंकि चौधरी दी धी सी, बड़ी गुमान दी भरी हुई सी ते हुसनां दी भरी हुई सी। बीबी हीर जिन्हों बीबी इज्जत भी कहा जाता, इज्जत मतलब बहुत ज़्यादा खूबसूरत। चूचक दी धी जिन्हों मार चूचक दे नाँ नाल कहा जाता, पिंड दा वो पंचायती आदमी जिस दा हुक्म पूरे आस पास दे पिंडा विच चलदा सी। हीर कहा जाता कि बहुत खूबसूरत जिहदा चर्चा असी हर था सुनदे आ ते लोक उपमा भी करदे आ। जदों रांझे ने हीर नूं तक्या ते हीर ने रांझे नूं तक्या, कहा जाता कि पहली नज़रे इश्क परवान चढ़दा नज़र आया।
हीर तो अपनी सुध बुद्ध गवा बैठी सी। रांझा देख के पछेमान होया कि ये हुसन कैसा है जिसने उहदे दिल नूं धू पा दित्ती। होया की कि रांझा हीर नूं तकदा रह गया ते हीर रांझे नूं तकदी रह गई। बस उत्थों गल्लां शुरू हो गईयां इश्क दियां। तां रांझे ने अपना तुआरफ करवाया कि वह तख्त हजारे दा चौधरी मियाँ मौजू दा पुत्तर है ते मुसाफर बन के भरा भरजाइयां दे कोलों उहनां नूं अलविदा आख के चंग सियालां वल आ गया। ਤਾਂ ਕਿਹਾ ਜਾਂਦਾ ਕਿ ਹੀਰ ਨੂੰ ਬੜਾ ਤਰਸ ਆਇਆ। ਉਹਨੂੰ ਲੱਗਿਆ ਕਿ ਇਹ ਨੌਜਵਾਨ, ਇਹ ਛੈਲ ਛਬੀਲਾ ਗੱਭਰੂ ਬੜਾ ਖੂਬਸੂਰਤ ਹੈ ਅਤੇ ਜ਼ਰੂਰ ਕਿਸੇ ਵਕਤ ਦਾ ਮਾਰਿਆ ਹੋਇਆ। ਤਾਂ ਹੀਰ ਨੇ ਆਪਣੇ ਬਾਪ ਮਾਰ ਚੂਚਕ ਕੋਲ ਜਾ ਕੇ ਗੱਲ ਕੀਤੀ ਅਤੇ ਕਿਹਾ ਕਿ ਬਾਬਲਾ, ਮੈਂ ਇੱਕ ਐਸੇ ਨੌਜਵਾਨ ਨੂੰ ਝੰਗ ਸਿਆਲਾਂ ਵਿੱਚ ਵੇਖਿਆ ਜਿਹੜਾ ਆਪਣੇ ਘਰਦਿਆਂ ਤੋਂ ਖਫਾ ਹੋ ਕੇ ਝੰਗ ਸਿਆਲੀਆਂ ਬੜਿਆ ਅਤੇ ਉਸਨੂੰ ਕਿਸੇ ਕੰਮ ਦੀ ਜ਼ਰੂਰਤ ਹੈ, ਕਿਸੇ ਕਿੱਤੇ ਦੀ ਜ਼ਰੂਰਤ ਹੈ। ਹੋਇਆ ਕਿ ਚੂਚਕ ਨੇ ਆਪਣੀ ਲਾਡਲੀ ਧੀ ਹੀਰ ਦੀ ਗੱਲ ਮੰਨ ਕੇ ਰਾਂਝੇ ਨੂੰ ਮੱਝੀਆਂ ਦਾ ਚਾਕ ਬਣਾ ਲਿਆ ਅਤੇ ਰਾਂਝਾ ਹੀਰ ਦੀ ਪਹਿਲੀ ਨਜ਼ਰੇ ਜੋ ਇਸ਼ਕ ਵਿੱਚ ਡੁੱਬ ਚੁੱਕਾ ਸੀ ਉਹਨੇ ਹੀਰ ਦੀਆਂ ਮੱਝਾਂ ਨੂੰ ਚਰਾਉਣਾ ਸ਼ੁਰੂ ਕਰ ਦਿੱਤਾ। ਰਾਂਝਾ ਮੱਝੀਆਂ ਲੈ ਕੇ ਵੇਲੇ ਦੇ ਵਿੱਚ ਜਾਂਦਾ। ਹੀਰ ਘੋਲ ਘੱਤੜੀ ਜਿਹੜੀ ਮਿਹਰਬਾਨ ਹੋ ਗਈ ਸੀ ਜਿਹਨੇ ਇਸ਼ਕ ਨੂੰ ਪ੍ਰਵਾਨ ਕਰ ਲਿਆ ਸੀ, ਰਾਂਝੇ ਦੇ ਪਿੱਛੇ ਵੇਲਿਆਂ ਦੇ ਵਿੱਚ ਚੂਰੀ ਲੈ ਕੇ ਜਾਣਾ ਸ਼ੁਰੂ ਹੋ ਗਈ। ਇਹ ਵੀ ਕਿਹਾ ਜਾਂਦਾ ਕਿ ਰਾਂਝਾ ਬੰਜਲੀ ਵਜਾਉਂਦਾ ਆਪਣੇ ਮੁਰਸ਼ਦ ਦੀ, ਆਪਣੇ ਖੁਦਾ ਦੀ ਇਬਾਦਤ ਕਰਦਾ ਸੀ ਅਤੇ ਨਾਲ ਇਹ ਵੀ ਗੱਲ ਜ਼ਾਹਿਰ ਹੈ ਕਿ ਰਾਂਝੇ ਨੂੰ ਪੰਜਾਂ ਪੀਰਾਂ ਦੀ ਬਖਸ਼ਿਸ਼ ਸੀ। ਰਾਂਝੇ 'ਤੇ ਪੰਜ ਪੀਰ ਮਿਹਰਬਾਨ ਸੀ। ਉਹਨਾਂ ਨੇ ਜਦੋਂ ਕਹਿੰਦੇ ਆ ਕਿ ਰਾਂਝਾ ਮਸੀਤ ਦੇ ਵਿੱਚ ਰੁਕਿਆ ਤਾਂ ਮੁੱਲਾ ਦੇ ਕੋਲ ਜਦੋਂ ਦੀ ਬਹਿਸ ਹੋਈ ਤਾਂ ਉਹਨੇ ਕਿਹਾ ਕਿ ਮੈਨੂੰ ਪੰਜਾਂ ਪੀਰਾਂ ਦੀ ਬਖਸ਼ਿਸ਼ ਹੈ, ਪੰਜ ਪੀਰ ਮੇਰੇ ਨਾਲ ਹਾਜ਼ਰ ਨਾਜ਼ਰ ਨੇ। ਅਤੇ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਰਾਂਝਾ ਬੰਜਲੀ ਵਜਾਉਂਦਾ, ਖੁਦਾ ਦੀ ਇਬਾਦਤ ਕਰਦਾ ਅਤੇ ਹੀਰ ਨੂੰ ਆਪਣਾ ਰੱਬ ਮੰਨੀ ਬੈਠਾ ਸੀ। ਹੀਰ ਅਕਸਰ ਵੇਲੇ ਦੇ ਵਿੱਚ ਚੂਰੀ ਲੈ ਕੇ ਆਉਂਦੀ। ਹੀਰ ਦਾ ਚਾਚਾ ਕੈਦੋ ਲੰਗੜਾ, ਜਿਹਨੂੰ ਕਾਦਰ ਵੀ ਕਿਹਾ ਜਾਂਦਾ, ਹੀਰ 'ਤੇ ਨਜ਼ਰ ਰੱਖਣ ਲੱਗਾ। ਹੀਰ ਨੂੰ ਲੱਗਾ ਕਿ ਸ਼ਾਇਦ ਉਸਦੇ ਚਾਚੇ ਨੂੰ ਇਸ ਗੱਲ ਦੀ ਭਿਣਕ ਪੈ ਗਈ ਹੈ ਕਿ ਉਹ ਰਾਂਝੇ ਨੂੰ ਪਸੰਦ ਕਰਦੀ ਹੈ। ਰਾਂਝੇ ਅਤੇ ਹੀਰ ਦਾ ਇਸ਼ਕ ਪਰਵਾਨ ਚੜ੍ਹਨ ਲੱਗਾ, ਮਿਲਣੀਆਂ ਹੋਣ ਲੱਗੀਆਂ। ਸਹੇਲੀਆਂ ਦੇ ਰਾਹੀਂ ਹੀਰ ਜਾ ਕੇ ਰਾਂਝਣੇ ਨੂੰ ਮਿਲਦੀ, ਆਪਣੇ ਦਿਲ ਦੀਆਂ ਗੱਲਾਂ ਨੂੰ ਜ਼ਾਹਿਰ ਕਰਦੀ ਅਤੇ ਇਸ਼ਕ ਹੋਰ ਗੂੜਾ ਹੋਣ ਲੱਗਾ। ਹੌਲੀ ਹੌਲੀ ਇਹ ਗੱਲ ਸਾਰੇ ਝੰਗ ਸਿਆਲ ਵਿੱਚ ਫੈਲ ਗਈ। ਸਹੇਲੀਆਂ ਦੇ ਵਿੱਚ ਗੱਲ ਫੈਲ ਗਈ ਅਤੇ ਸਹੇਲੀਆਂ ਨੇ ਹੀਰ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਰਾਂਝੇ ਨੂੰ ਸਭ ਪਤਾ ਸੀ ਕਿ ਉਹ ਚਾਕ ਹੈ ਮੱਝੀਆਂ ਦਾ, ਉਹ ਇਸ ਇਸ਼ਕ ਨੂੰ ਰੱਬ ਦੀ ਇਬਾਦਤ ਮੰਨਦਾ। ਉਹਨੇ ਆਪਣੇ ਮੁਰਸ਼ਦ ਨੂੰ, ਆਪਣੇ ਖੁਦਾ ਨੂੰ ਹੀਰ ਵਿੱਚੋਂ ਤੱਕ ਲਿਆ ਸੀ। ਹੀਰ ਅਤੇ ਰਾਂਝੇ ਦੇ ਕਿੱਸੇ ਝੰਗ ਸਿਆਲਾਂ ਵਿੱਚ ਫੈਲਣ ਲੱਗੇ। ਗੱਲਾਂ ਵਿੱਚੋਂ ਗੱਲ ਉੱਠਦੀ ਹੀਰ ਦੀ ਮਾਂ ਮਲਕੀ ਦੇ ਕੋਲ ਪਹੁੰਚ ਗਈ। ਕਿਹਾ ਜਾਂਦਾ ਕਿ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮਲਕੀ ਦੀ ਲਾਡਲੀ ਧੀ ਮੱਝੀਆਂ ਦੇ ਚਾਕ ਨਾਲ ਇਸ਼ਕ ਲੜਾਉਂਦੀ ਹੈ ਅਤੇ ਚੌਧਰੀ ਚੂਚਕ ਕੋਲ ਵੀ ਇਸ ਗੱਲ ਦਾ ਜ਼ਿਕਰ ਹੋਇਆ। ਪੰਚਾਇਤ ਤੱਕ ਗੱਲ ਪਹੁੰਚ ਗਈ ਅਤੇ ਕੈਦੋ ਨੇ ਆਪਣੀ ਬਾਜੀ ਖੇਲ ਦਿੱਤੀ ਅਤੇ ਹੀਰ ਅਤੇ ਰਾਂਝੇ ਦੀ ਸ਼ਿਕਾਇਤ ਚੂਚਕ ਚੌਧਰੀ ਨੂੰ ਕੀਤੀ। ਕਿੱਸੇ ਵਿੱਚ ਇਹ ਵੀ ਲਿਖਿਆ ਕਿ ਜਦੋਂ ਹੀਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਕੈਦੋ ਦਾ ਵਿਰੋਧ ਕੀਤਾ ਅਤੇ ਕੈਦੋ 'ਤੇ ਹੱਥ ਵੀ ਚੁੱਕਿਆ। ਤਾਂ ਉਸ ਤੋਂ ਬਾਅਦ ਪੰਚਾਇਤ ਆਉਂਦੀ ਹੈ ਅਤੇ ਉੱਥੇ ਬਿਠਾ ਕੇ ਦੋਨਾਂ ਜਣਿਆਂ ਨੂੰ ਸਮਝਾਇਆ ਜਾਂਦਾ। ਹੀਰ ਦੀ ਮਾਂ ਉਸ ਨੂੰ ਸਮਝਾਉਂਦੀ ਹੈ ਕਿ ਜਿਹੜਾ ਕੰਮੀਆਂ ਕਮੀਣਾ ਨਾਲ ਇਸ਼ਕ ਹੈ ਉਹ ਸਾਡੇ ਖਾਨਦਾਨ ਦੇ ਵਿੱਚ ਕਿਤੇ ਵੀ ਪ੍ਰਵਾਨ ਨਹੀਂ ਚੜੂਗਾ। ਪਰ ਅਸਲੀ ਗੱਲ ਇਹ ਸੀ, ਜਿਨ੍ਹਾਂ ਨੇ ਯਾਰ ਨੂੰ ਖੁਦਾ ਮੰਨ ਕੇ ਇਸ਼ਕ ਕਰ ਲਿਆ ਉਹਨਾਂ ਅੱਗੇ ਕੋਈ ਕਮੀ ਕਮੀਣਾ ਦੀ ਫਿਰ ਗੱਲ ਨਹੀਂ ਰਹਿ ਜਾਂਦੀ। ਹੋਇਆ ਇਹ ਕਿ ਜਦੋਂ ਹੀਰ ਨੂੰ ਉਸਦੇ ਬਾਪ ਨੇ ਪੁੱਛਿਆ ਤਾਂ ਉਹਨੇ ਕਿਹਾ ਕਿ ਇਹ ਤਾਂ ਮੇਰਾ ਰਾਂਝਾ ਹੈ, ਇਹ ਤਾਂ ਮੇਰਾ ਰੱਬ ਹੈ, ਮੇਰਾ ਖੁਦਾ ਹੈ, ਮੇਰਾ ਮਹਿਬੂਬ ਹੈ। ਕਿਹਾ ਜਾਂਦਾ ਕਿ ਕਿਸੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ, ਵਾਰਿਸ ਸ਼ਾਹ ਨਾ ਮੁੜਾ ਰੰਝੇਟੜੇ ਤੋਂ ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਹੀਰ ਲਈ ਪਿੱਛੇ ਮੁੜਨਾ ਬੜਾ ਮੁਸ਼ਕਲ ਸੀ ਅਤੇ ਹੀਰ ਨੇ ਆਪਣੇ ਇਸ਼ਕ ਨੂੰ ਜਾਰੀ ਰੱਖਿਆ। ਤਾਂ ਉਸਦੀ ਮਾਂ ਨੇ ਹੀਰ ਦੇ ਭਰਾ ਨੂੰ ਵੀ ਦੱਸਿਆ ਅਤੇ ਉਸਦਾ ਭਰਾ ਸੁਲਤਾਨ ਉਸ ਨਾਲ ਇਸ ਗੱਲ ਨੂੰ ਲੈ ਕੇ ਬੜਾ ਨਾਰਾਜ਼ ਹੋਇਆ। ਹੋਇਆ ਕੀ ਕਿ ਹੀਰ ਜਦੋਂ ਵਿਹਲੇ ਵਿੱਚ ਜਾਂਦੀ ਤਾਂ ਕੈਦੋ ਪੂਰੀ ਨਜ਼ਰ ਰੱਖਦਾ। ਤਾਂ ਇਸ ਗੱਲ ਦੇ ਚਰਚੇ ਪੂਰੇ ਝੰਗ ਸਿਆਲ ਵਿੱਚ ਫੈਲਣ ਕਰਕੇ ਹੀਰ ਅਤੇ ਰਾਂਝੇ ਬਾਰੇ ਗੱਲਾਂ ਹੋਣ ਲੱਗੀਆਂ। ਚੂਚਕ ਚੌਧਰੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਹੀਰ ਦਾ ਨਿਕਾਹ ਤੈਅ ਕਰਨ ਦੀ ਸੋਚ ਲਈ। ਉਸ ਨੇ ਪਿੰਡ ਦੇ ਕਾਜੀ ਪੰਚਾਇਤ ਬੁਲਾਈ ਅਤੇ ਉਸ ਨਾਲ ਗੱਲਬਾਤ ਕੀਤੀ ਕਿ ਹੀਰ ਦਾ ਜਿਹੜਾ ਵਿਆਹ ਹੈਗਾ ਉਹ ਤੈਅ ਕੀਤਾ ਜਾਵੇ। ਤਾਂ ਉਹਨਾਂ ਨੇ ਰੰਗਪੁਰ ਖੇੜਿਆਂ ਦੇ ਚੌਧਰੀ ਅੱਜੂ ਦੇ ਪੁੱਤਰ ਸੈਦੇ ਦੇ ਨਾਲ ਹੀਰ ਦਾ ਨਿਕਾਹ ਤੈਅ ਕਰ ਦਿੱਤਾ। ਇਸ ਗੱਲ ਬਾਰੇ ਜਦੋਂ ਰਾਂਝੇ ਨੂੰ ਪਤਾ ਲੱਗਿਆ ਤਾਂ ਰਾਂਝੇ ਦੇ ਸਾਣ ਮਾਰੇ ਗਏ। ਕਿਹਾ ਜਾਂਦਾ ਕਿ ਰਾਂਝਾ ਇੱਕ ਵਾਰ
बेसुध जिहा होने लगा। उन्हें लगता कि उन्हें खुदा की इबादत की है, हीर नू इश्क किया। जो हीर नू इस गल का पता लगता तो वह काजी दे नाल बड़ी बहस करती है। हीर आखेया काजिया पाजिया वे तको तिकी ना पड़े नका मेरा पहले रोज मैं इश्क दे लड़ लगी हो रब बख्शया कुल गुना मेरा। क्या जानता कि हीर दे घर विच तैयारियां शुरू हो गई। हीर बड़ी बेचैन हुई। सहेलियां दे नाल रांझे नूं मिलना आना जाना भी बंद हो गया। रांझा बड़ा मायूस होया, बंजली बजाउंदा। क्या जांदा कि जदों रांझे नूं इस गल की खबर होगी कि हीर दा निकाह रंगपुर दे सैदे दे नाल तय हो गया तां मज्जियां भी उदास हो गईयां ते रांझे दे बंजली दी होक भी उदास हो गई। रांझा चुप चपीता अपने काज विच लगा, अपने रब नूं अपने महबूब नूं याद करदा ते हीर दे इश्क दे विच डुब्बिया होया रांझा चुप चपीता किसे नाल गल ना करदा। हीर दे व्याह दीयां तैयारियां होण लगियां, घर विच तरह तरह के समागम होण लगे ते हीर उन्हां तो बिल्कुल भी खुश नहीं सी। इस करके कि उन्हूं उहदे यार तो उहदे महबूब तो उहदे रब तो विछोड़िया जा रहा सी। हीर दे व्याह दीयां तैयारियां लगातार घर विच चलदियां ते रांझा अपने कार्ज लगा होया। हीर ते रांझे दे सुनेहे एक दूसरे नूं मिलदे। उन्हां दिनां विच घर दे विच व्याह दे कम कार चलदे ते घर विच एक मिठी नैण नां दी एक औरत जिहड़ी घर दे कम कार संभालदी सी उह हीर ते रांझे नूं मिलाउण दा यतन करदी। क्या जांदा कि आखर नूं उह दिन आ गया जिहदा घरदिआं नूं इंतजार सी, पर हीर लई उह दिन हशर दा दिन सी। रंगपुर दा जिहड़ा चौधरी सीगा अजू, उहदा पुत्तर सैदा हीर नूं ब्याहुण लई आया। हीर दा निकाह पड़िया गया, हीर नूं रोंदिआं कुरलांदिआं डोली विच पाया गया। डोली चढ़दिआं मारियां हीर चिकां मैनू ले चले बाबुला चले वे मैनू रख ले बाबुला हीर आखे हो डोली कत कहार ने ले चले ते। किस्से दे अनुसार ये गल भी दसी जाती है कि जदों उत्थों बरात रवाना हुंदी है, हीर दी विदायगी हो जाती है, तो रास्ते विच जदों खेड़े बरात दा किते ठहरा करदे आ ते उत्थे मिठी नैण रांझे ते हीर नूं मिलाउंदी है ते झंग सियाल दा ओ हुसन ओ हीर इज्जत बीबी जिहनूं माई हीर दे नां नाल भी जाणिया जांदा सैदे खेड़े दे घर चली गई ते रांझा उदास होया गलियां विच पौण लगा। कहा जांदा कि रांझा तां वापस भी चला गया सी, पर रांझे की वापसी फिर हो गई कि वह अपने काम से लगा हुआ सी। उधर हीर का विआह हो गया सैदे खेड़े दे नाल ते इधर जदों रांझे दे भरा ते भरजाइयां नूं पता लगा तो उन्होंने चिट्ठी पत्र पा के उन्हूं वापस बुलाउणा चाहिया, पर रांझे ने जाण तो इनकार कर दिता। कहा जांदा कि छैल छबीला गभरू जिहनूं हथ लाया पिंडे ते दाग पैंदा सी तां जिहने इश्क नूं परवान चढ़ाउणा सी ते जोग लैण लई दुनिया नूं त्याग के बालनाथ दे टिले ते हाज़र होया। टिले आण जोगी ने हथ जोड़े सानू अपना करो फकीर साईं। जदों रांझे ने बालनाथ नूं हीर वाला किस्सा दस्या तां कहा जांदा कि बालनाथ ने रांझे दे कन्नां विच छुरी फेर के मुंदरां पा दित्तियां ते उहनूं दुआ दित्ती कि हुण हीर सदा लई तेरी होगी।
ਤਾਂ ਰਾਂਝੇ ਨੇ ਆਪਣੇ ਇਸ਼ਕ ਦੀ ਉਹ ਗੱਲ ਸੁਣ ਕੇ ਆਪਣੇ ਮਨ ਦੀ ਖੁਸ਼ੀ ਜ਼ਾਹਿਰ ਕੀਤੀ ਅਤੇ ਹੀਰ ਦੇ ਲਈ ਉੱਥੋਂ ਜੋਗੀ ਬਣ ਕੇ ਫਿਰ ਤੋਂ ਝੰਗ ਸਿਆਲਾਂ ਵੱਲ ਮੁੜ ਪਿਆ ਅਤੇ ਝੰਗ ਸਿਆਲਾਂ ਤੋਂ ਉਸਨੇ ਰੰਗਪੁਰ ਖੇੜਿਆਂ ਵੱਲ ਰਵਾਨਗੀ ਲਈ। ਕਿਹਾ ਜਾਂਦਾ ਕਿ ਕਾਲੇ ਬਾਗ ਦੇ ਵਿੱਚ ਹੀਰ ਜਦੋਂ ਆਪਣੀਆਂ ਸਹੇਲੀਆਂ ਦੇ ਨਾਲ ਗਈ ਤਾਂ ਉਹਨੇ ਸੱਪ ਲੜਨ ਦਾ ਬਹਾਨਾ ਕਰਕੇ ਖੁਦ ਨੂੰ ਬੇਹੋਸ਼ ਕਰ ਲਿਆ ਅਤੇ ਹੀਰ ਨੂੰ ਘਰ ਲਿਆਂਦਾ ਗਿਆ। ਹੀਰ ਦਾ ਜਿਹੜਾ ਰੋਗ ਸੀਗਾ ਉਹ ਇਸ਼ਕ ਦਾ ਰੋਗ ਸੀ, ਰਾਂਝੇ ਦੇ ਪਿਆਰ ਦਾ ਰੋਗ ਸੀ। ਉਹਨੂੰ ਕੋਈ ਲੱਭ ਨਹੀਂ ਸੀ ਸਕਦਾ, ਉਹਦੀ ਕੋਈ ਰਾਂਝ ਨਹੀਂ ਸੀ ਪਕੜ ਸਕਦਾ, ਕਿਉਂਕਿ ਹੀਰ ਨੂੰ ਤਾਂ ਰਾਂਝੇ ਦਾ ਇਸ਼ਕ ਹੋ ਗਿਆ ਸੀ। ਕਿਹਾ ਜਾਂਦਾ ਕਿ ਅਨੇਕਾਂ ਤਰ੍ਹਾਂ ਦੇ ਵੈਦ ਹਕੀਮ ਘਰ ਵਿੱਚ ਬੁਲਾਏ ਗਏ ਪਰ ਹੀਰ ਨੂੰ ਕਿਧਰੋਂ ਵੀ ਆਰਾਮ ਨਾ ਆਇਆ। ਆਰਾਮ ਕੀ ਆਉਣਾ ਸੀ, ਕਹਿੰਦੇ ਨੇ ਕਿ ਜਿਨ੍ਹਾਂ ਦੇ ਨੈਣ ਲੱਗ ਜਾਣ, ਜਿਨ੍ਹਾਂ ਦੀ ਰੂਹ ਲੱਗ ਜਾਵੇ ਯਾਰ ਦੇ ਨਾਲ, ਉਹਨਾਂ ਨੂੰ ਚੈਨ ਨਹੀਂ ਪੈਂਦਾ, ਲੱਗੀ ਵਾਲੇ ਕਦੇ ਨਾ ਅੱਖ ਲਾਉਂਦੇ। ਤਾਂ ਕਿਹਾ ਜਾਂਦਾ ਕਿ ਹੀਰ ਠੀਕ ਨਾ ਹੋਈ, ਘਰ ਦੇ ਵਿੱਚ ਬੜਾ ਉਦਾਸੀ ਦਾ ਮਾਹੌਲ ਹੋ ਗਿਆ। ਸਹਿਤੀ ਨੂੰ ਸਭ ਗੱਲ ਪਤਾ ਸੀ ਪਰ ਉਹ ਚਾਹੁੰਦੀ ਸੀ ਕਿ ਉਸ ਦੀ ਭਾਬੀ ਹੀਰ ਰਾਂਝੇ ਨੂੰ ਜ਼ਰੂਰ ਮਿਲੇ, ਉਹ ਉਹਨਾਂ ਦੇ ਇਸ਼ਕ ਨੂੰ ਪ੍ਰਵਾਨ ਚੜ੍ਹਾਉਣਾ ਲੋਚਦੀ ਸੀ। ਤਾਂ ਕੀ ਹੋਇਆ ਕਿ ਸੈਦਾ ਹੀਰ ਦੀ ਇਹ ਹਾਲਤ ਦੇਖ ਕੇ ਕਾਲੇ ਬਾਗ ਵਿੱਚ ਦੱਸੇ ਅਨੁਸਾਰ ਮੀਆਂ ਜੋਗੀ ਰਾਂਝੇ ਦੇ ਕੋਲ ਚਲਾ ਗਿਆ। ਤਾਂ ਕਿਹਾ ਜਾਂਦਾ ਕਿ ਜਦੋਂ ਰਾਂਝੇ ਨੇ ਹੀਰ ਦਾ ਇਲਾਜ ਕਰਨਾ ਸ਼ੁਰੂ ਕੀਤਾ, ਉਹਦੀ ਰਾਂਝ ਪਛਾਣ ਲਈ ਯਾਰ ਨੇ ਨਬਜ਼ ਫੜ ਕੇ ਰਾਂਝ ਪਛਾਣੀ, ਤਾਂ ਕਿਹਾ ਜਾਂਦਾ ਕਿ ਹੀਰ ਨੌਂਬਰ ਨੌ ਹੋ ਗਈ। ਤਾਂ ਜਦੋਂ ਹੀਰ ਠੀਕ ਹੋਣ ਲੱਗੀ ਤਾਂ ਖੇੜਿਆਂ ਦੇ ਘਰ ਵਿੱਚ ਖੁਸ਼ੀਆਂ ਖੇੜੇ ਲੱਗਣ ਲੱਗੀ, ਹੀਰ ਟੈਕਣ ਲੱਗ ਪਈ, ਯਾਰ ਦਾ ਦੀਦਾਰ ਹੋ ਗਿਆ। ਜੋ ਮੁਰਾਦ ਸੀ ਯਾਰ ਨੂੰ ਪਾਉਣ ਦੀ, ਉਹ ਵੀ ਉਸਦੀ ਖੁਦਾ ਨੇ ਪ੍ਰਵਾਨ ਕਰ ਲਈ। ਹੀਰ ਦੇ ਠੀਕ ਹੋਣ ਤੋਂ ਬਾਅਦ ਉਸੇ ਰਾਤ ਸਹਿਤੀ ਆਪਣੇ ਯਾਰ ਆਪਣੇ ਮਹਿਬੂਬ ਬਲੋਚ ਨਾਲ ਚਲੀ ਗਈ ਅਤੇ ਰਾਂਝਾ ਰੰਗਪੁਰ ਖੇੜਿਆਂ ਤੋਂ ਹੀਰ ਨੂੰ ਲੈ ਕੇ ਰਾਤੋਂ ਰਾਤ ਨਿਕਲ ਪਿਆ। ਝੰਗ ਸਿਆਲਾਂ ਨੂੰ ਖਬਰ ਹੋ ਗਈ ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਹੀਰ ਅਤੇ ਰਾਂਝੇ ਨੂੰ ਫੜ ਕੇ ਕਾਜੀ ਦੇ ਸਾਹਮਣੇ ਪੇਸ਼ ਕਰ ਦਿੱਤਾ, ਪਿੰਡ ਦੀ ਪੰਚਾਇਤ ਦੇ ਸਾਹਮਣੇ ਪੇਸ਼ ਕਰ ਦਿੱਤਾ। ਜਦੋਂ ਉੱਥੇ ਬਹਿਸ ਚੱਲੀ ਕਿ ਹੀਰ ਨੇ ਇਹ ਬਹੁਤ ਗਲਤ ਕੰਮ ਕੀਤਾ, ਇਹ ਸਾਡੀ ਸ਼ਰ੍ਹਾ ਦੇ ਖਿਲਾਫ ਹੈ, ਤਾਂ ਹੀਰ ਨੇ ਕਾਜੀ ਨਾਲ ਮੁਕਾਲਮਾ ਕੀਤਾ ਅਤੇ ਬਹਿਸ ਕੀਤੀ ਕਿ ਇਹ ਕਿੱਥੋਂ ਦਾ ਇਨਸਾਫ ਹੈ ਕਿ ਨਿਕਾਹ 'ਤੇ ਨਿਕਾਹ ਪੜਾਇਆ ਜਾਵੇ। ਮੇਰਾ ਨਿਕਾਹ ਤਾਂ ਪਹਿਲਾਂ ਹੀ ਉਸ ਰੱਬ ਨੇ, ਉਸ ਖੁਦਾ ਨੇ ਰਾਂਝਣੇ ਦੇ ਨਾਲ ਤੈਅ ਕੀਤਾ ਹੋਇਆ ਸੀ, ਅਸੀਂ ਤਾਂ ਨਿਕਾਹ 'ਤੇ ਇਸ਼ਕ ਧੁਰ ਦਰਗਾਹੋਂ ਲਿਖਾ ਕੇ ਲਿਆਏ ਹੋਏ। ਤਾਂ ਇਸ ਗੱਲ 'ਤੇ ਖੂਬ ਚਰਚਾ ਹੋਈ। ਤਾਂ ਕਿਹਾ ਜਾਂਦਾ ਕਿ ਉਸ ਵਕਤ ਘਰ ਦੇ ਵਿੱਚ ਬੜਾ ਅਜੀਬ ਮਾਹੌਲ ਹੋ ਗਿਆ ਸੀ, ਕਿਉਂਕਿ ਹੀਰ ਨੇ ਆਪਣੇ ਯਾਰ ਦੀ ਖਾਤਰ ਸਹੁਰਿਆਂ ਦਾ ਘਰ ਛੱਡ ਦਿੱਤਾ ਸੀ। ਉਹਨਾਂ ਨੂੰ ਫੜ ਕੇ ਜਦੋਂ ਪੰਚਾਇਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਵੀ ਉੱਠੀਆਂ, ਪਰ ਹੀਰ ਨੇ ਪਰਵਾਹ ਨਹੀਂ ਕੀਤੀ। ਰਾਂਝਾ ਚੁੱਪ ਚਪੀਤਾ ਪੰਚਾਇਤ ਦੇ ਫੈਸਲੇ ਨੂੰ ਸੁਣਦਾ ਰਿਹਾ। ਜਦੋਂ ਕਿਹਾ ਜਾਂਦਾ ਕਿ ਕੋਰਟ ਕਬੂਲੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਉੱਥੇ ਜਦੋਂ ਹੀਰ ਨਾਲ ਗੱਲ ਕੀਤੀ ਗਈ, ਕਾਜ਼ੀਆਂ ਨੇ ਆਪਣਾ ਫੈਸਲਾ ਸੁਣਾਉਣਾ ਚਾਹਿਆ, ਇਹ ਦੱਸਿਆ ਗਿਆ ਕਿ ਤੁਸੀਂ ਸ਼ਰਾਬ ਦੇ ਖਿਲਾਫ ਜਾ ਰਹੇ ਹੋ, ਪਰ ਕਿਹਾ ਜਾਂਦਾ ਜਿਹੜਾ ਇਸ਼ਕ ਹੁੰਦਾ ਨਾ ਉਹ ਜਾਤ ਪਾਤ ਨਹੀਂ ਮੰਨਦਾ, ਉਹ ਸ਼ਰਾਬ ਨੂੰ ਨਹੀਂ ਮੰਨਦਾ, ਇਸ਼ਕ ਦੀ ਆਪਣੀ ਸ਼ਰ੍ਹਾ ਹੁੰਦੀ ਹੈ, ਇਸ਼ਕ ਦੇ ਆਪਣੇ ਕਾਇਦੇ ਕਾਨੂੰਨ ਹੁੰਦੇ ਨੇ। ਜਦੋਂ ਹੀਰ ਨੇ ਆਪਣੇ ਮਨ ਦੀ ਗੱਲ ਦੱਸੀ ਤਾਂ ਕਾਜੀ ਸੁਣ ਕੇ ਹੈਰਾਨ ਰਹਿ ਗਿਆ। ਕਿਹਾ ਜਾਂਦਾ ਜਦੋਂ ਅਦਲੀ ਰਾਜੇ ਨੇ ਆਪਣਾ ਫੈਸਲਾ ਸੁਣਾਉਣਾ ਚਾਹਿਆ ਤਾਂ ਉਸ ਦੀ ਕਚਹਿਰੀ ਨੂੰ ਅੱਗ ਲੱਗ ਗਈ। ਤਾਂ ਕਿਹਾ ਜਾਂਦਾ ਕਿ ਖੁਦਾ ਦੇ ਇਸ ਕਹਿਰ ਨੂੰ ਦੇਖ ਕੇ ਰਾਜੇ ਨੇ ਹੀਰ ਅਤੇ ਰਾਂਝੇ ਨੂੰ ਝੰਗ ਸਿਆਲਾਂ ਨੂੰ ਸੌਂਪ ਦਿੱਤਾ। ਫਿਰ ਸਭ ਦੇ ਕਹਿਣ 'ਤੇ ਹੀਰ ਦੇ ਫੈਸਲੇ ਦੇ ਅਨੁਸਾਰ ਕਿਹਾ ਜਾਂਦਾ ਕਿ ਹੀਰ ਦਾ ਨਿਕਾਹ ਰਾਂਝੇ ਨਾਲ ਰੱਖ ਦਿੱਤਾ। ਜਦੋਂ ਇਸ ਗੱਲ ਦੀ ਚਰਚਾ ਘਰ ਵਿੱਚ ਚੱਲੀ ਕਿ ਨਿਕਾਹ 'ਤੇ ਨਿਕਾਹ ਪੜਾਇਆ ਜਾ ਰਿਹਾ ਤਾਂ ਘਰਦਿਆਂ ਨੂੰ ਇਸ ਗੱਲ ਦਾ ਡਰ ਲੱਗਣ ਲੱਗਾ ਕਿ ਪਿੰਡ ਦੇ ਵਿੱਚ ਖਾਨਦਾਨ ਦੀ ਬਦਨਾਮੀ ਹੋ ਜਾਏਗੀ। ਕਿਹਾ ਜਾਂਦਾ ਕਿ ਹੀਰ ਦੇ ਚਾਚੇ ਕੈਦੋ ਨੇ ਉਹਨੂੰ ਵਿਆਹ ਤੋਂ 2 ਦਿਨ ਪਹਿਲਾਂ ਲੱਡੂਆਂ ਦੇ ਵਿੱਚ ਜ਼ਹਿਰ ਦੇ ਕੇ ਹੀਰ ਨੂੰ ਜਾਨੋਂ ਮਾਰ ਦਿੱਤਾ। ਅਤੇ ਜਦੋਂ ਰਾਂਝੇ ਨੂੰ ਇਸ ਗੱਲ ਦੀ ਖਬਰ ਹੋਈ ਤਾਂ ਕਿਹਾ ਜਾਂਦਾ ਕਿ ਰਾਂਝੇ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਅਤੇ ਇਸ ਤਰ੍ਹਾਂ ਮੀਆਂ ਰਾਂਝਾ ਅਤੇ ਮਾਈ ਹੀਰ ਦੀ ਗੱਲ, ਜਿਨ੍ਹਾਂ ਨੇ ਇਸ਼ਕ ਨੂੰ ਕਬੂਲ ਕੀਤਾ, ਇਸ਼ਕ ਨੂੰ ਇਬਾਦਤ ਮੰਨ ਕੇ ਖੁਦਾ ਨੂੰ ਯਾਦ ਕੀਤਾ ਅਤੇ ਉਹਨਾਂ ਨੇ ਆਪਣੇ ਇਸ਼ਕ ਲਈ, ਆਪਣੇ ਪਿਆਰ ਲਈ, ਆਪਣੀ ਮੁਹੱਬਤ ਦੇ ਲਈ ਜਾਨ ਹਾਜ਼ਰ ਕਰ ਦਿੱਤੀ। ਕਿਹਾ ਜਾਂਦਾ ਕਿ ਇਸ਼ਕ ਤਾਂ ਜਾਨ ਦੀ ਬਾਜ਼ੀ ਲਵਾ ਦਿੰਦਾ ਅਤੇ ਮੀਆਂ ਰਾਂਝਾ ਅਤੇ ਮਾਈ ਹੀਰ ਇਸ ਬਾਜ਼ੀ ਤੋਂ ਦੂਰ ਨਹੀਂ ਰਹੇ। ਉਹਨਾਂ ਨੇ ਆਪਣੇ ਯਾਰ ਲਈ, ਆਪਣੇ ਮਹਿਬੂਬ ਲਈ ਖੁਦ ਨੂੰ ਕੁਰਬਾਨ ਕੀਤਾ ਅਤੇ ਉਹ ਅਮਰ ਹੋ ਗਏ। ਇਸ ਤਰ੍ਹਾਂ ਦੋਵਾਂ ਇਸ਼ਕ ਦੇ ਪਿਆਰਿਆਂ ਨੇ, ਦੋਨਾਂ ਮਹਿਬੂਬਾਂ ਨੇ ਇੱਕ ਦੂਸਰੇ ਦੀ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਇਸ਼ਕ ਨੂੰ ਲਾਜ ਨਹੀਂ ਲੱਗਣ ਦਿੱਤੀ। ਇਹ ਸੀ ਹੀਰ ਅਤੇ ਰਾਂਝੇ ਦੀ ਅਮਰ ਕਹਾਣੀ, ਜਿਸ ਨੂੰ ਸਦੀਆਂ ਤੱਕ ਯਾਦ ਕੀਤਾ ਜਾਵੇਗਾ। ਇਹ ਹੀਰ ਅਤੇ ਰਾਂਝੇ ਦਾ ਕਿੱਸਾ ਇੱਕ ਤਵਾਰੀਖੀ ਕਿੱਸਾ, ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ।
पंजाब दे उन्हां प्रेमी नायकां विच सब तो पहला नाम बड़े प्यार ते अदब दे नाल हीर ते रांझे दा लिया जांदा। असी फिर हाजिर होवांगे अगले एपीसोड दे विच किसे नवें लोक नायक ते प्रेमी नायक दे किस्सा ते कहानी नूं लैके। तद तक मैनूं दिओ इजाज़त, सत श्री अकाल।